ਐਡਾ ਸੋਹਣਾ ਤੁਸੀਂ ਸੂਟ ਪਾਇਆ ਅੱਜ, ਲੱਗਦਾ ਸਿਲਵਰ ਦੀ ਕੁੱਤੀ ਹੁੰਦੀ ਜੀ, ਐਡੇ ਸੋਹਣੇ ਕੰਨਾਂ ਵਾਲਾ ਕੋਟ ਪਾਇਆ। 12 ਬੱਚੇ ਉੱਤੋਂ ਦੇ ਗਿਆ ਤਲਾਕਾਂ, ਬੰਦਾ ਲੱਗ ਗਿਆ ਕਿਵੇਂ। ਅੱਛਾ ਤੁਸੀਂ ਗੱਡੀ ਲੈ ਲਈ? ਹਾਂਜੀ ਲੈ ਲਈਏ, ਵਿੱਚ ਸਿਰਫ ਇੰਜਣ ਪਵਾਉਣਾ। ਤੂੰ ਇੰਜਣ ਪਵਾਉਣ ਦੀ ਕੀ ਲੋੜ ਹੈ, ਆਪੇ ਵਿੱਚ ਬਹਿ ਜਾਓ। अस्सलाम वालेकुम, मैं हूं आपका अपना जान रैम्बो और आप देख रहे हैं जान रैम्बो यूट्यूब चैनल। वक्त हुआ जाता है आपको हंसाने गुदगुदाने का वन मैन शो। हमेशा की तरह हमारे साथ होंगे अल्लाह रखा पेप्सी। माशाल्लाह किड़ा सोहना तुसीं सूट पाया अज, लगदा सिल्वर दी कुत्ती हुंदी जी। ਯਾਰ ਮੈਂ ਕਿਹਾ ਤੁਸੀਂ ਕਹੋਗੇ ਸ਼ੁਕਰੀਆ, ਅੱਗੋਂ ਇਹ ਗੱਲ ਮੈਂ ਕਰਨੀ ਸੀ। ਚਲੋ ਤੁਸੀਂ ਪਹਿਲੇ ਹੀ ਆਪੇ ਕਹਿ ਦਿੱਤੀ, ਮੇਰੀ ਗੱਲ ਖੋ ਕੇ ਕਰਨੀ ਸੀ, ਆਪਣੀ ਕਰੋ। ਐਡੇ ਸੋਹਣੇ ਕੰਨਾਂ ਵਾਲਾ ਕੋਟ ਪਾਇਆ, ਮਾਸ਼ਾਅੱਲਾ। ਕਿੱਥੋਂ ਮੰਗਿਆ, ਮੇਰਾ ਮਤਲਬ ਕਿੱਥੋਂ ਬਣਵਾਇਆ? ਇਹ ਸੂਹੇ ਬਾਜ਼ਾਰੋਂ। ਸੂਹੇ ਬਾਜ਼ਾਰੋਂ? ਹਾਂਜੀ, ਇਹੋ ਜਿਹੀ ਚੀਜ਼ ਸੂਹੇ ਬਾਜ਼ਾਰ 'ਚ ਮਿਲਦੀਆਂ, ਇੱਕ ਆਂਠੇ ਮਿਲ ਗਿਆ, ਸਿਲਵਰ ਮਿਲ ਗਿਆ, ਚਾਂਦੀ ਮਿਲ ਗਈ, ਉੱਥੇ ਸਾਨੂੰ ਅੱਲਾਹ ਨੇ ਦੇ ਦਿੱਤਾ। ਮਾਸ਼ਾਅੱਲਾ, ਹੱਥ ਨਾ ਲਾਓ, ਕਿਸੇ ਪੁੱਟ ਨਾ ਲੈਣਾ। ਐਡਾ ਤੁਸੀਂ ਮਤਲਬ ਆਪ ਐਡਾ ਖੂਬਸੂਰਤ ਪੈਂਟ ਕੋਟ ਪਾਇਆ। ਨਹੀਂ ਮੈਂ ਤੇ ਬਸ ਐਵੇਂ ਪਾ ਹੀ ਲਿਆ, ਮੈਨੂੰ ਤੇ ਤੋਹਫੇ ਆ ਜਾਂਦੇ ਨੇ। ਤੁਸੀਂ ਤੇ ਡਾਕਟਰ ਲੱਗਣ ਦੇ, ਡਾਕਟਰ ਨੀਲਾ ਤੇ ਇਸ ਤਰ੍ਹਾਂ ਦੇ ਫੁੱਲਾਂ ਵਾਲਾ ਕੋਟ ਪਾਏਗਾ ਡਾਕਟਰ। ਅੱਜ ਕੱਲ੍ਹ ਡਾਕਟਰ ਇਹੋ ਜਿਹੇ ਪਾਉਂਦੇ ਨੇ, ਧੱਗਿਆਂ ਨੂੰ ਬਹੁਤ ਦੇ ਟੀਕੇ ਇਹੋ ਜਿਹੇ ਕੋਟ ਪਾ ਕੇ ਲਾਉਂਦੇ। ਅੱਛਾ ਤੁਸੀਂ ਡੰਗਰ ਡਾਕਟਰ ਦੀ ਗੱਲ ਕਰ ਰਹੇ? ਹਾਂਜੀ, ਬੜੀ ਮਿਹਰਬਾਨੀ। ਅੱਛਾ ਕਿਸੇ ਡੰਗਰ ਡਾਕਟਰ ਨੇ ਤੁਹਾਨੂੰ ਚੈੱਕ ਕੀਤਾ? ਅੱਲਾ ਰਹਿਮ ਕਰੇ। ਮੈਂ ਤੁਸੀਂ ਆਪ ਗਿਆ ਨਾ ਕਿ ਮੈਂ ਕੀ ਸਿਲਵਰ ਦੀ ਕੁੱਤੀ ਹੁੰਦੀ? ਆਹੋ ਨਾ, ਮੈਂ ਕੀ ਵਿੰਗੀ ਪੂਛ ਵਾਲੀ ਸ਼ੂਗਰ ਵਾਲੀ ਕੁੱਤੀ, ਮੈਂ ਸੱਚੀ ਮੁੱਚੀ ਦੀ ਸਿਲਵਰ ਦੀ ਬਿੱਲੀ। ਬਹੁਤ ਸਾਰੀ ਤਾਲੀਆਂ ਨੇ ਅੱਲਾ ਰਖਾ ਸਾਹਿਬ ਵਾਸਤੇ। ਅੱਲਾ ਰਖਾ ਸਾਹਿਬ, ਤੁਹਾਡੇ ਲੋਕ ਬਹੁਤ ਇੰਜੋਏ ਕਰ ਰਹੇ ਨੇ, ਬੜੀ ਮਿਹਰਬਾਨੀ ਬਹੁਤ। ਔਰ ਸਪੈਸ਼ਲੀ ਜਿਹੜੇ ਮੁਲਕ ਤੋਂ ਬਾਹਰ ਨੇ ਨਾ, ਜਿਤਨੇ ਵੀ ਸਾਡੇ ਭੈਣ ਭਰਾ ਰਿਸ਼ਤੇਦਾਰ ਦੋਸਤ ਯਾਰ ਜਿਤਨੇ ਵੀ ਨੇ, ਉਹਨਾਂ ਦੇ ਮੈਨੂੰ ਬਹੁਤ ਮੈਸੇਜ ਆਉਂਦੇ ਨੇ। ਉਹ ਕਹਿੰਦੇ ਨੇ ਯਾਰ ਅਸੀਂ ਇੱਥੇ ਬਹਿ ਕੇ ਜੋ ਇੰਜੋਏ ਕਰ ਰਹੇ ਨਾ ਅੱਲਾ ਰਖਾ ਪੈਪਸੀ, ਔਰ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਅੱਜ ਤੱਕ ਦੇਖਿਆ ਹੀ ਨਹੀਂ ਸੀ, ਬੜੀ ਮਿਹਰਬਾਨੀ। ਔਰ ਵੈਸੇ ਦਿਲ ਦੇ ਕਈਆਂ ਦਾ ਹੁਣ ਵੀ ਨਹੀਂ ਕਰਦਾ ਕਿ ਤੁਹਾਨੂੰ ਵੇਖੀਏ, ਲੇਕਿਨ ਉਹਨਾਂ ਦੀਆਂ ਅੱਖਾਂ ਕਮਜ਼ੋਰ ਨੇ, ਮਜਬੂਰੀ ਹੈ, ਤੁਹਾਨੂੰ ਬੁਲਾਉਣਾ ਪੈਂਦਾ। ਬੜੀ ਮਿਹਰਬਾਨੀ, ਮਜ਼ਦੂਰ ਦੀ ਐਨਕ ਲਾਉਣ ਨੂੰ ਜ਼ਰੂਰ ਵੇਖਣਗੇ। अच्छा जी, आप सब का बहुत बहुत शुक्रिया, आप पसंद करते हैं और जब तक आप पसंद करते रहेंगे अल्लाह रखा पेप्सी साहब आते। अरे पेप्सी की ना रखे किसी ने? पेप्सी सर, पेप्सी जी ना, मैं तो नहीं रखी। तो ज्यादा पीती है तुसी? नहीं नहीं, बब्बू रंग पेप्सी वर्गा ना, रंग टाइप हुई है, यानी कि बब्बू बराड़ साहब ने मेरा नार पाया सी पेप्सी, अल्लाह रखा पेप्सी। मैं पेप्सी पी रहा कहते तेरा तो अपना रंग पेप्सी वर्गा, जा तो बाद अल्लाह रखा पेप्सी। ਅੱਛਾ, ਤੋ ਫਿਰ ਅੱਲਾਹ ਪਾਕ ਦੇ ਸਦਕੇ ਨਾਲ ਪੈਪਸੀ ਫਿਰ ਦੁਨੀਆ ਵਹਾਈ ਹੈ ਮੇਰੇ ਰੱਬ ਪਾਕ ਨੇ, ਨਬੀ ਪਾਕ ਨੇ, ਅੱਲਾਹ ਮੇਰੇ ਉਹਦੀ ਕਰਮ ਨਵਾਜ਼ੀ ਅੱਲਾਹ ਦੀ, ਅਮਰੀਕਾ, ਹਾਲੈਂਡ, ਪੈਰਿਸ, ਹਰ ਪਾਸੇ ਪੈਪਸੀ ਆਇਆ। ਫਿਰ ਸੀਨੀਅਰ ਸੀਨੀਅਰ ਹੀ ਹੁੰਦੇ ਨੇ ਨਾ, ਉਹਨਾਂ ਨੂੰ ਕਿਹਸਾ ਨਾਂ ਦਿੱਤਾ ਸਰ? ਮੈਂ ਖਿਦਮਤ ਕੀਤੀ ਉਹਨਾਂ ਦੀ, ਬਿਲਕੁਲ, ਤੇ ਉਹ ਖਿਦਮਤ ਮੈਂ ਤੁਹਾਡੀ ਵੀ ਕੀਤੀ ਜੀ। ਅੱਲਾਹ ਪਾਕ ਉਹਨਾਂ ਦੀ ਮਗਫਰਤ ਕਰੇ ਜੀ, ਕਮਾਲ ਫਨਕਾਰ ਸਨ, ਕਮਾਲ ਬੰਦੇ, ਔਰ ਉਹਨਾਂ ਦਾ ਜਿਹੜਾ ਉਹ ਸੀ ਬੋਟੀ ਬੋਟੀ ਬੱਕਰੇ ਦੀ ਪੁੱਠ ਦੀਆਂ ਬੋਟੀਆਂ, ਮੱਖਣ ਦਾ ਪੇੜਾ ਹੋਵੇ, ਲੱਸੀ ਦਾ ਪਿਆਲਾ ਹੋਵੇ, ਭਿੰਡੀਆਂ ਦੇ ਨਖਰੇ ਤੇ ਗਰਮ ਮਸਾਲਾ ਹੋਵੇ, ਤੱਲੇ ਹੋਵੇ ਹਾਂਡੀ ਤੇ ਕੋਠੇ ਤੋਂ ਧਨੀਆ ਪਾਇਆ ਹੋਵੇ। ਕੀ ਬਾਤ ਹੈ ਜੀ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਮੈਂ ਇੱਕ ਚੈਨਲ 'ਤੇ ਕੰਮ ਕਰ ਰਿਹਾ ਸਾਂ, ਉਹਨਾਂ ਦੀ ਜ਼ਿੰਦਗੀ ਦਾ ਆਖਰੀ ਇੰਟਰਵਿਊ ਮੈਂ ਔਰ ਮੇਰੀ ਬੇਗਮ ਨੇ ਕੀਤਾ ਸੀ। ਉਸ ਤੋਂ ਬਾਅਦ ਫਿਰ ਉਹ ਬਹੁਤ ਜ਼ਿਆਦਾ ਸੀਰੀਅਸ ਹੋ ਗਏ ਸਨ, ਉਦੋਂ ਵੀ ਬਿਮਾਰ ਸਨ, ਲੇਕਿਨ ਉਹ ਆਏ ਸਨ ਬੜੇ ਮੁਹੱਬਤ ਵਿੱਚ ਆਏ ਸਨ। ਦੀ ਬੜੀ ਖਿਦਮਤ ਕੀਤੀ ਹੈ ਤੇ ਅੱਲਾਹ ਤਾਲਾ ਨੂੰ ਜੰਨਤਾਂ 'ਚ ਘਰ ਦੇਵੇ। ਆਮੀਨ। ਤੇ ਕੋਈ ਐਸੀ ਗੱਲ ਨਾ ਕਰਾਂ ਕਿ ਮੈਂ ਰੋਣ ਲੱਗਾਂ ਤੁਹਾਡੀ। ਨਹੀਂ ਨਹੀਂ, ਅੱਲਾਹ ਤਾਲਾ ਰਹਿਮ ਕਰੇ, ਅੱਲਾਹ ਤੁਹਾਨੂੰ, ਤੁਸੀਂ ਆਸਾਨ ਵਾਸਤੇ ਆਏ ਹੋ, ਲੇਕਿਨ ਆਸਾਨ ਵਾਲੇ ਆਪ ਬੜੇ ਛੋਟੇ ਦਿਲ ਦੇ ਹੁੰਦੇ ਨੇ ਜੀ, ਰੋ ਪੈਂਦੇ ਨੇ, ਆਪ ਰੋ ਪੈਂਦੇ ਨੇ। ਤੁਸੀਂ ਰੋਣਾ ਨਾ, ਅੱਲਾਹ ਦੀ ਕਿਸਮ ਤੁਸੀਂ ਰੋਗੇ ਨਾ ਤੇ ਮੇਰਾ ਇਸ ਤੋਂ ਵੀ ਬੁਰਾ ਲੱਗਾਂਗਾ। ਨਹੀਂ ਨਹੀਂ, ਬੁਰੇ ਨਹੀਂ ਲੱਗੋਗੇ, ਮੇਰਾ ਹਾਸਾ ਨਿਕਲ ਜਾਏਗਾ ਰੋਣਾ। ਕਿਉਂ? ਮੈਂ ਰੋਣਾ ਨਹੀਂ। ਅੱਛਾ ਜੀ, ਕੀ ਨਾ ਇਹ ਨਾ ਕਰੋ, ਲੱਗਦਾ ਕਿ ਹਾਲਾਤ ਖਰਾਬ ਨੇ। ਅੱਛਾ ਦੱਸੋ ਕੀ ਅੱਜ ਕੀ ਨਾਜ਼ਰੀਨ ਵਾਸਤੇ ਕੀ? ਅੱਜ ਕੱਲ੍ਹ ਮੈਂ ਇਨਸ਼ਾਅੱਲਾ ਬੜਾ ਕੁਛ ਮੈਂ ਲੈ ਕੇ ਆਇਆ, ਮੈਂ ਸੁਣਾਉਂਦੇ ਰਹਾਂਗੇ, ਇਨਸ਼ਾਅੱਲਾ ਇਹਨਾਂ ਨੂੰ ਹਸਾਉਂਦੇ ਰਹਾਂਗੇ ਪਬਲਿਕ ਨੂੰ ਅਸੀਂ, ਕਿਉਂਕਿ ਸਾਡੀ ਆਪਣੀ ਪਬਲਿਕ ਹੈ, ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ, ਬੱਚੇ, ਬਜ਼ੁਰਗ ਸਾਨੂੰ ਸੁਣ ਰਹੇ ਨੇ, ਹਰ ਮੁਲਕ ਦੇ ਵਿੱਚ, ਪਾਕਿਸਤਾਨ ਤੋਂ ਲੈ ਕੇ ਹਰ ਯੂਰਪ, ਹਾਲੈਂਡ, ਪੈਰਿਸ, ਜਪਾਨ, ਅਮਰੀਕਾ ਤੱਕ, ਸਾਨੂੰ ਲੋਕ ਫਰਾਂਸ ਤੱਕ, ਸਾਨੂੰ ਲੋਕ ਇਟਲੀ ਤੱਕ, ਜਰਮਨੀ, ਜਿੱਥੇ ਦੁਨੀਆ ਖਤਮ ਹੋ ਜਾਂਦੀ ਹੈ ਨਾ, ਸਾਊਥ ਅਫਰੀਕਾ ਤੋਂ ਵੀ ਬਹੁਤ, ਮਾਸ਼ਾਅੱਲਾ, ਜਿੱਥੇ ਠੰਡ ਪੈਂਦੀ ਰੱਜ ਕੇ, ਜਿੱਥੇ ਕੁੱਤੇ ਵੀ ਆਈਆਂ ਲੱਗੇ ਫਿਰਦੇ ਨੇ, ਹਾਏ, ਉੱਥੋਂ ਤੱਕ ਲੋਕ ਸਾਨੂੰ ਵੇਖਦੇ ਪਏ ਨੇ। ਮਿਹਰਬਾਨੀ ਹੈ ਤੁਹਾਡੀ ਤੇ ਅਲਾਸਕਾ ਤੱਕ,
ਤੁਹਾਨੂੰ ਵੇਖ ਰਹੇ ਹਾਂ। ਹਾਂਜੀ ਬੜੀ ਮਿਹਰਬਾਨੀ। ਸਾਡੇ ਮੁਹੱਲੇ 'ਚ ਮੀਆਂ ਬੀਵੀ ਸਨ, ਉਹਨਾਂ ਦਾ ਬੜਾ ਪਿਆਰ ਸੀ। ਅੱਛਾ ਹਾਂਜੀ। ਅਤੇ ਉਹ 12 ਬੱਚੇ ਸਨ, ਵੇਖੋ ਕਿੰਨੇ 12 ਬੱਚੇ ਅਤੇ ਪਿਆਰ ਤਾਂ ਫਿਰ ਕਿੰਨਾ ਹੋਇਆ ਸਮਝਣਾ। ਅਤੇ ਉਹ ਕਿਸੇ ਇੱਕ ਰਾਹ ਜੋ ਘਰ ਕੁੜੀ ਆਉਂਦੀ ਜਾਂਦੀ ਸੀ, ਉਹਦੇ ਨਾਲ ਅੱਖ ਮਟਕਾ ਹੋ ਗਿਆ ਬੰਦੇ ਦੇ ਨਾਲ, ਬੰਦੇ ਦੇ ਨਾਲ ਬੰਦੇ ਨੇ ਕਿਤੇ ਹੋਰ ਨਿਕਾਹ ਉਹਦੇ ਨਾਲ ਕਰ ਲਿਆ, ਤਾਂ ਪਿੱਛੇ ਪਿੱਛੋਂ ਬੀਵੀ ਰੋ ਰੋ ਕਿ ਬਾਦੋਵਾਂ ਦੇਰੀ ਮੇਰੇ ਨਾਲ ਕਰ ਕੀ ਗਿਆ, ਕੀ ਕਰ ਗਿਆ, ਤਲਾਕ ਦੇ ਗਿਆ। ਆ ਤਲਾਕ ਦੇ ਗਿਆ, ਇੱਥੋਂ ਸਮਝਦਾਰ ਪਬਲਿਕ ਕਿਵੇਂ ਉਹ ਤਲਾਕ ਦੇ ਦੇ ਕੇ ਕਿਵੇਂ ਰੋ ਰੋ ਕੇ ਕਹਿ ਰਹੀ ਹੈ, ਬਦਵਾਵਾਂ ਦੇ ਰਹੀ ਹੈ। ਹਾਂਜੀ ਬਦਵਾਵਾਂ ਦੇ ਰਹੀ ਹੈ। ਕਿਵੇਂ ਦੇ ਰਹੀ ਹੈ? 12 ਬੱਚੇ ਮੇਰੇ ਹਾਏ, ਸਾਡੇ 12 12 ਬੱਚੇ ਉੱਤੋਂ ਦੇ ਗਿਆ ਤਲਾਕਾਂ, ਭਾਂਡੇ ਟੀਂਡੇ ਨਾਲ ਲੈ ਗਿਆ ਹਾਏ, ਭਾਂਡੇ ਟੀਂਡੇ ਨਾਲ ਲੈ ਤੜਕੜਦਾ ਤਾਗ ਦਿਨ ਦਿਨ ਡਿੰਡਾ ਗਿੱਲਾ ਕਿੱਟਾ ਪੜ ਦਿੱਤਾ, ਦਿਨ ਡਿੰਡਾ ਗਿੱਲਾ ਕਿੱਟਾ ਪੜ ਦਿੱਤਾ, 12 ਬੱਚੇ ਮੇਰੇ ਦੇ ਗਿਆ ਤਲਾਕਾਂ, ਭਾਂਡੇ ਟੀਂਡੇ ਨਾਲ ਲੈ ਗਿਆ, ਜਿਹੜਾ ਖਾਂਦਾ ਸੀ ਬਹੁਤੀਆਂ ਖੁਰਾਕਾਂ, ਜਿਹੜਾ ਖਾਂਦਾ ਸੀ ਬਹੁਤੀਆਂ ਖੁਰਾਕਾਂ, ਉਹ ਵੱਡਾ ਮੁੰਡਾ ਨਾਲ ਲੈ ਗਿਆ। 12 ਬੱਚੇ ਮੇਰੇ, ਸਾਡੇ 12 ਪੌਣੇ 12 ਸਵਾ ਜਾਣਾ, ਸਾਡੇ 11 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 ਸਾਡੇ 11 ਸਾਡੇ 11। ਅਜੇ ਕੋਈ ਕੋਈ ਖਾਸ ਵਾਕਿਆ ਕਿਧਰ ਬਾਹਰ ਸ਼ੋਅ ਕਰਨ ਗਏ ਹੋ, ਕਿਉਂਕਿ ਬਹੁਤ ਤੁਹਾਨੂੰ ਮਜ਼ਾ ਆਇਆ ਹੋਵੇ? ਮੈਂ ਅਮਰੀਕਾ ਮੈਂ ਗਿਆ, ਅਮਰੀਕਾ 'ਚ ਨਿੱਕੇ ਨਿੱਕੇ ਕੁੱਤੇ ਵੇਖੇ ਨੇ, ਇੰਗਲਿਸ਼ ਬੋਲਦੇ ਨੇ ਨਿੱਕੇ ਨਿੱਕੇ ਕੁੱਤੇ, ਨਿੱਕੇ ਨਿੱਕੇ ਕੁੱਤੇ ਇੰਗਲਿਸ਼ ਗੋਰੇ ਚਿੱਟੇ ਵਿੰਗੀਆਂ ਪੂਛ ਨਾਲ ਨਹਾਤੇ ਧੋਤੇ ਸ਼ੈਂਪੂ ਨਾਲ, ਹਾਏ ਹਾਏ, ਗੋਲਡਨ ਅੱਖਾਂ ਵਾਲੇ ਕੁੱਤੇ ਮੈਂ ਵੇਖੇ ਨੇ। ਓਏ ਕੋ ਮਮਾਨ ਹੈ ਤੁਹਾਨੂੰ ਕਹਿੰਦੇ ਬੜੇ ਬਦਤਮੀਜ਼ ਕੁੱਤੇ ਹੁੰਦੇ ਨੇ। ਅੱਛਾ, ਕਿਉਂਕਿ ਪੜ੍ਹੇ ਲਿਖੇ ਨਹੀਂ ਹੁੰਦੇ। ਲੈ ਪੜ੍ਹੇ ਲਿਖੇ, ਉਹ ਪੜ੍ਹੇ ਲਿਖੇ ਹੁੰਦੇ ਨੇ। ਉਹ ਪੜ੍ਹੇ ਲਿਖੇ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਵਾਸ਼ਰੂਮ ਕਿੱਧਰ ਹੈਗਾ, ਕਿਚਨ ਕਿੱਧਰ ਹੈਗਾ, ਉਹ ਆਪ ਹੀ ਲਾਗੇ ਫਿਰਦੇ ਨੇ। ਤੇ ਉਹਨੂੰ ਪੜ੍ਹੇ ਲਿਖੇ ਨਹੀਂ ਹੁੰਦੇ, ਉਹਨਾਂ ਨੂੰ ਸਿਖਾਇਆ ਜਾਂਦਾ, ਸਿਖਾਇਆ ਜਾਂਦਾ ਜਿਵੇਂ ਤੁਸੀਂ ਮੈਨੂੰ ਸਿਖਾਇਆ, ਮੈਨੂੰ ਪਤਾ। ਪਹਿਲੇ ਗੱਲ ਮੈਨੂੰ ਪਤਾ ਜਨਾਬ, ਜਿਵੇਂ ਤੁਸੀਂ ਮੈਨੂੰ ਸਿਖਾਇਆ ਨਾ। ਅੱਛਾ, ਉਹੀ ਗੱਲ ਹੋ ਰਹੀ ਹੈ ਸਾਰੀ। ਅੱਛਾ ਹੈਂਜੀ। ਤੇ ਉਹ ਮੈਂ ਪਿੰਡਾਂ ਦੇ ਕੁੱਤੇ ਵੇਖਣੇ, ਬਦਤਮੀਜ਼ ਹੁੰਦੇ ਨੇ, ਜਾਹਿਲ ਹੁੰਦੇ ਨੇ, ਕਿਉਂਕਿ ਪੜ੍ਹੇ ਲਿਖੇ ਨਹੀਂ ਹੁੰਦੇ ਕਦੀ, ਅੱਛੇ ਕੁੱਤਿਆਂ 'ਚ ਨਹੀਂ ਬੈਠੇ। ਅੱਛਾ, ਓਏ ਤਮੀਜ਼ ਹੀ ਨਹੀਂ, ਤੁਹਾਡੇ 'ਚ ਨਹੀਂ ਕਦੀ ਬੈਠੇ। ਤੇ ਯਕੀਨ ਕਰੋ ਕੋਲੋਂ ਕੋਈ ਬੰਦਾ ਲੰਘੇ, ਉਹਨੂੰ ਗਾਲਾਂ ਕੱਢਦੇ ਨੇ, ਬਦਤਮੀਜ਼ ਹੀ ਕਰਦੇ ਨੇ, ਬੁਲਾਉਂਦੇ ਕਿਵੇਂ ਨੇ ਕੋਲੋਂ ਬੰਦਾ ਲੰਘੇ ਉਹਨੂੰ ਕਹਿੰਦੇ ਕਿਵੇਂ ਯਾਰ ਹੋ ਰਿਹਾ? ਅੱਛਾ ਸੀ, ਕਿਸ ਤਰ੍ਹਾਂ ਹੋ ਰਿਹਾ ਇੱਕ ਵਾਰੀ ਫਿਰ? ਅੱਛਾ, ਤੁਹਾਨੂੰ ਕਦੀ ਕੁੱਤਾ ਨਹੀਂ ਪਿਆ? ਅੱਲਾ ਰੱਖਾ ਸਾਹਿਬ, ਤੁਸੀਂ ਜਿਹੜਾ ਮੈਨੂੰ ਵੇਖਿਆ ਨਾ, ਠੀਕ ਨਹੀਂ ਵੇਖਿਆ, ਨਹੀਂ ਮੈਂ ਤੁਹਾਡੇ ਕੋਲ ਪੈਸੇ ਲੈਣੇ, ਮੈਂ ਤੁਹਾਨੂੰ ਨਹੀਂ ਵੇਖ ਸਕਦਾ। ਬਾਅਦ ਚੋ ਬੇੜਾ ਕਰਕੇ ਮੈਂ ਬਾਅਦ ਚ ਬਾਅਦ ਚ ਮੈਂ ਤਾਂ ਬਾਅਦ ਚ ਤੁਹਾਡੇ ਕੋਲ ਨਿਕਲਾ, ਬਾਅਦ ਚੰਗੀ ਨੂੰ ਹੱਥ ਦਿੰਦਾ ਮੈਂ ਭਾਰੀ ਬਿਠਾ ਦਾ ਮੈਨੂੰ ਦਬਾ। ਅੱਛਾ, ਤੁਸੀਂ ਗੱਡੀ ਲੈ ਲਈ? ਹਾਂਜੀ ਲੈ ਲਈ, ਵਿੱਚ ਸਿਰਫ ਇੰਜਣ ਪਵਾਉਣਾ। ਤੂੰ ਇੰਜਣ ਪਵਾਉਣ ਦੀ ਕੀ ਲੋੜ ਹੈ, ਆਪੇ ਵਿੱਚ ਬਹਿ ਜਾਓ। ਇੰਜਣ ਨਹੀਂ ਥਾ, ਇੰਜ ਕਰਕੇ ਬਹਿ ਜਾਓ। ਤੁਸੀਂ ਮੈਨੂੰ ਗੱਲ ਅੱਛੀ ਕੀਤੀ ਹੈ, ਮੈਨੂੰ ਬੜਾ ਮਜ਼ਾ ਆਇਆ। ਅੱਛਾ ਨਹੀਂ, ਕਿਉਂ ਗੱਡੀ ਕਿਉਂ ਨਹੀਂ ਲਈ ਅੱਜ ਤੱਕ? ਬਸ ਮੈਨੂੰ ਕੋਈ ਗੱਡੀ ਵਾਲਾ ਪਾਉਂਦਾ ਨਹੀਂ, ਤਾਂ ਮੈਨੂੰ ਲੈਣ ਦਿੰਦਾ। ਯਾਰ ਲਈ ਕਿਉਂ ਨਹੀਂ, ਸਹੀ ਸੀਰੀਅਸ ਗੱਲ ਕਰੋ ਯਾਰ। ਬਸ ਪਰੇਸ਼ਾਨੀਆਂ ਦਾ ਦੌਰ ਹੈ, ਜੋ ਕਮਾਇਆ ਬੱਚੇ ਪੜ੍ਹਾਤੇ ਨੇ, ਸ਼ੁਕਰ ਅਲਹਮਦੁਲਿਲਾ, ਇਹ ਛੋਟੀ ਗੱਲ ਹੈ। ਹਾਂਜੀ, ਬਸ ਅਸਲ ਕਮਾਈ ਇਹੋ ਹੀ ਹੈ ਕਿ ਬੱਚੇ ਪੜ੍ਹਾ ਲਏ, ਬੱਚੇ ਪੜ੍ਹ ਗਏ ਨੇ, ਤੇ ਘਰਵਾਰ ਆਪਣਾ ਅਨਿਕਾ ਜਿਹਾ ਘਰ ਹੈ, ਬਸ ਲੀਰ ਦੀ ਕੁੰਡੀ ਟਾਕੀ ਦਾ ਬੂਆ ਤੇ ਕਾਨੇ ਦਾ ਲੈਂਟਰ ਮੈਂ ਪਵਾਇਆ ਉੱਥੇ। ਕਿੱਦਾਂ ਕਿੱਦਾਂ
ਲੀਰ ਦੀ ਕੁੰਡੀ, ਲੀਰ ਦੀ ਕੁੰਡੀ, ਟਾਕੀ ਦਾ ਬੂਹਾ, ਟਾਕੀ ਦਾ ਬੂਹਾ ਤੇ ਕਾਨਿਆਂ ਦਾ ਲੈਂਟਰ ਪਵਾਇਆ ਹੈ ਉੱਤੇ। ਇਹ ਤੇ ਤੁਸੀਂ ਬਕਾਇਦਾ ਬਕਵਾਸ ਕਰ ਰਹੇ ਹੋ, ਮੈਂ ਤੁਹਾਡਾ ਘਰ ਦੇਖਿਆ, ਮਾਸ਼ਾਅੱਲਾ ਬਿਲਕੁਲ ਠੀਕ ਹੈ ਜੀ, ਬਹੁਤ ਮਾਸ਼ਾਅੱਲਾ ਜੀ, ਜੋ ਕੁਝ ਕਮਾਇਆ ਘਰ ਬਣਾਇਆ ਤੇ ਬੱਚੇ, ਹਾਂਜੀ ਬਸ, ਤੇ ਗੱਡੀ ਤੁਸੀਂ ਲੈ ਲਓਗੇ ਇਨਸ਼ਾਅੱਲਾ। ਤੁਸੀਂ ਸਿਰਫ ਗੱਡੀ ਉਹ ਤੁਸੀਂ ਉਹਦਾ ਉਹ ਲੈਣਾ ਹੈ, ਢਾਂਚਾ, ਢਾਂਚਾ ਲੈਣਾ, ਇੰਜਨ ਤੁਹਾਡੇ ਕੋਲ ਹੈ ਇਨਸ਼ਾਅੱਲਾ, ਮੈਨੂੰ ਪਤਾ ਕਿੱਥੇ ਵੇ। ਅੱਛਾ ਕੀ ਸੁਣਾਓ ਤੁਸੀਂ ਮੈਨੂੰ ਕਹਿਣ ਦੇ ਨਾ, ਕੀ ਸੁਣਾਓਗੇ? ਹਾਂ ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਅਮਰੀਕਾ ਸਾਂ ਨਾ, ਤੇ ਮੈਨੂੰ ਫੋਨ ਆਇਆ ਸੀ ਮੇਰੇ ਮੈਨੇਜਰ ਦਾ, ਆਮਰ ਦਾ। ਹਾਂ ਹਾਂ ਹਾਂ, ਉਹ ਮੈਨੂੰ ਯਾਦ ਆਇਆ, ਮੈਂ ਜਦੋਂ ਫੋਨ ਕੀਤਾ ਸੀ, ਮੈਂ ਤੁਹਾਡੇ ਨਾਲ ਕੋਈ ਕੰਮ ਸੀ, ਮੈਂ ਕਿਹਾ ਅੱਲਾ ਰੱਖਾ ਸਾਹਿਬ ਕਿੱਥੇ ਤੇ ਤੁਹਾਡੇ ਮੈਨੇਜਰ ਨੇ ਚੁੱਕਿਆ ਸੀ। ਹਾਂ ਆਮਰ ਬੱਚਾ ਮੇਰਾ, ਹਾਂਜੀ ਹਾਂ, ਉਹਨਾਂ ਨੂੰ ਤੁਸੀਂ ਫਿਰ ਕਿਹਾ ਕਿ ਉਹਨੇ ਤੁਹਾਨੂੰ ਦੱਸਿਆ ਕਿ ਜੀ ਉਹ ਅਮੈਰੀਕਾ ਗਿਆ ਹੈ, ਤੇ ਤੁਸੀਂ ਅੱਗੋਂ ਕਿਹਾ ਉਹ ਉਹਨੂੰ ਕੌਣ ਲੈ ਗਿਆ ਕਿ ਮੈਂ ਅਮੈਰੀਕਾ ਨਹੀਂ ਜਾ ਸਕਦਾ, ਉੱਥੇ ਮੇਰੇ ਨਾਲੋਂ ਵੀ ਕਾਲੇ ਕਾਲੇ, ਬਲਕਿ ਚੌਥੇ ਕਾਲੇ, ਐਡੇ ਕਾਲੇ ਕਿ ਸਲਾਮ ਲੈਂਦੇ ਨਾ ਉੱਥੋਂ ਦੇ ਕਾਲੇ, ਤੇ ਨਜ਼ਰ ਨਹੀਂ ਆਉਂਦੇ, ਬੰਦਾ ਤੀਲੀ ਬਾਲ ਕੇ ਕਹਿੰਦਾ ਵਾਹਲਕਮ ਸਲਾਮ। ਮੈਂ ਇਸ ਕਰਕੇ ਮੈਨੂੰ ਗੁੱਸਾ ਚੜਿਆ ਸੀ, ਉਹਨੂੰ ਕੌਣ ਲੈ ਗਿਆ, ਕਿ ਮੈਨੂੰ ਤੁਹਾਡੀ ਇੱਥੇ ਬੜੀ ਜ਼ਰੂਰਤ ਸੀ। ਹਾਂਜੀ, ਕਿ ਮੇਰੇ ਕੋਲ ਪਿੰਨੀਆਂ ਮਲਵਾਉਣੀਆਂ ਸਨ। ਤੁਸੀਂ ਪਿੰਨੀਆਂ ਮਲ ਸਕਦੇ ਹੋ? ਕੀ ਹੋ ਗਿਆ ਤੁਹਾਨੂੰ? ਕਿਉਂ ਨਹੀਂ ਲੱਦਾ? ਐਡਾ ਤੁਸੀਂ ਛੱਡ ਦਿਓ, ਪਿੰਨੀਆਂ ਮਲੋ ਤੁਹਾਡਾ ਰੰਗ ਹੀ ਖੁਰ ਜਾਏ, ਫਾਇਦਾ ਮੇਰੇ ਮੇਰੇ ਹੱਥ ਚਿੱਟੇ ਹੋਣ, ਤੁਹਾਡੀਆਂ ਪਿੰਨੀਆਂ ਕਾਲੀਆਂ ਹੋ ਜਾਣ, ਕੌਣ ਜ਼ਿੰਮੇਦਾਰ? ਅੱਛਾ ਜੀ, ਕੀ ਸੁਣਾਓਗੇ ਹੁਣ? ਮੈਂ ਤੁਹਾਨੂੰ ਸੁਣਾਵਾਂ, ਮੈਂ ਜਪਾਨ ਗਿਆ ਸਾਂ, ਜਪਾਨ। ਜੀ ਜੀ, ਜਪਾਨ 'ਚ ਮੈਂ ਵੇਖਿਆ ਕਿ ਸਾਡੇ ਮਹਿੰਦੀ ਹਸਨ ਖਾਨ ਸਾਹਿਬ ਦਾ ਇੱਕ ਬੜਾ ਫੈਨ, ਅੱਛਾ, ਉਹ ਜਪਾਨੀ ਸੀ, ਉਹ ਜਪਾਨੀ ਆਵਾਜ਼ 'ਚ ਮੈਨੂੰ ਗਜ਼ਲ ਪੇ ਸੁਣਾਉਂਦੇ, ਤਾਂ ਮੈਨੂੰ ਸਮਝ ਆ ਗਈ, ਮੈਂ ਕਿਉਂ ਤੇ ਉਹੀ ਗਜ਼ਲ ਹੈ। ਬਸ ਘਰ ਮਰੇ ਮੈਂ ਚਾਦਰ ਕੱਢੀ ਹੈ। ਮੈਂ ਬਹੁਤ ਸ਼ੁਕਰੀਆ ਜੀ, ਅੱਲਾ ਰੱਖਾ ਪੈਪਸੀ ਸਾਹਿਬ, ਥੈਂਕ ਯੂ। ਸ਼ੋ ਕਾ ਵਕਤ ਖਤਮ ਹੋਆ ਜਾਤਾ ਹੈ, ਮੈਂ ਫਿਰ ਆਪਸੇ ਕਹੂੰਗਾ ਕਿ ਅਗਰ ਆਪ ਆਪਣੀ ਖੁਸ਼ੀਓ ਮੈਂ ਅੱਲਾ ਰੱਖਾ ਪੈਪਸੀ ਸਾਹਿਬ ਕੋ ਸ਼ਾਮਿਲ ਕਰਨਾ ਚਾਹਤੇ ਹੈਂ, ਖੁਸ਼ੀਓ ਕੋ ਦੁਬਾਲਾ ਕਰਨਾ ਚਾਹਤੇ ਹੈਂ, ਤੋ ਨੰਬਰ ਸਕਰੀਨ ਪੇ ਚੱਲ ਰਿਹਾ, ਆਪ ਇਸ ਪੇ ਕਾਲ ਕਰਕੇ ਡਾਇਰੈਕਟ ਇਨਕੋ ਕਾਲ ਕਰ ਸਕਤੇ ਹੈ। ਪੇਮੈਂਟ ਮੈਨੇ ਆਪਕੋ ਹਰ ਸ਼ੋ ਮੈਂ ਬਤਾਈ ਹੋਈ ਹੈ, ਆਪਕੋ ਪਤਾ ਹੋਗੀ। ਹਮੇਸ਼ਾ ਮੇਰੇ ਪੈਸੇ ਕਟਾਉਂਦੇ ਨੇ, ਕਿਉਂ ਅੱਗੋਂ ਸਾਡੇ ਕਰਾਉਂਦੇ ਨੇ ਪੈਸੇ ਘਟਾ ਦਿੰਦੇ ਨੇ, ਬੇੜੇ ਗਰ ਕਰਦੇ ਨੇ, ਹਲਕਾ ਜਿਹਾ ਬੇੜਾ ਕਰਨ ਦੇ, ਲੇਕਿਨ ਸਾਡਾ ਬੇੜਾ ਨਹੀਂ, ਸਾਨੂੰ ਬੜਾ ਪਿਆਰ ਕਰਦੇ ਰੈਂਬੋ ਸਾਹਿਬ, ਖੁਦਾ ਦੀ ਕਸਮੇ, ਇਹਨਾਂ ਦੇ ਘਰ ਦੀ ਖੁਸ਼ੀ ਹੋਵੇ ਤੇ ਮੈਨੂੰ ਬੁਲਾਉਂਦੇ ਨੇ, ਬਿਲਕੁਲ ਅੱਲਾ ਦੀ ਰਹਿਮਤ, ਉਮਰ ਸ਼ੀਫ ਦੇ ਘਰ ਦੀ ਵੀ ਖੁਸ਼ੀ ਹੋਵੇ, ਉਮਰ ਸ਼ੀਫ ਸਾਹਿਬ ਸਾਡੇ ਪਾਕਿਸਤਾਨ ਦੇ ਸਟਾਰ ਨੇ, ਉਹਨਾਂ ਦੇ ਘਰ ਸਲਾਮਤ ਰੱਖੇ, ਉਹ ਵੀ ਮੈਨੂੰ ਕਹਿੰਦੇ ਨੇ ਕਿ ਤੂੰ ਹਸਾਣਾ ਯਾਰ ਪਬਲਿਕ ਸਾਡੇ ਘਰ ਨੂੰ, ਉਹ ਫਨਕਾਰਾਂ ਦੀ ਬੜੀ ਕਦਰ ਕਰਦੇ ਆ, ਉਮਰ ਭਾਈ ਮੇਰੇ ਫੈਨ ਨੇ, ਬੜਾ ਬੜੀ ਸਰਕਾਰ, ਬੜੀ ਗੱਲ ਹੈ, ਤੁਹਾਡੇ ਫੈਨ ਨੇ, ਹਾਂਜੀ ਬੜੀ, ਆ ਵੇਖ ਲਓ ਅੱਲਾ ਪਾਕ, ਉਮਰ ਸ਼ਰੀਫ ਸਾਹਿਬ, ਹਾਂਜੀ ਉਮਰ ਸ਼ਰੀਫ, ਜਿਨ੍ਹਾਂ ਨੇ ਦੁਨੀਆ ਨੂੰ ਹਸਾਇਆ ਹਸਾਇਆ, ਹਾਂਜੀ, ਕੀ ਬਾਤ ਹੈ, ਅੱਲਾ ਉਹਨਾਂ ਨੂੰ ਸਲਾਮਤ ਰੱਖੇ ਜੀ, ਸਿਹਤ ਵਾਲੀ ਜ਼ਿੰਦਗੀ, ਸਲਾਮਤੀ ਵਾਲੀ ਜ਼ਿੰਦਗੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਥੈਂਕ ਯੂ, ਇਨਕੋ ਬੁਲਾਉਣਾ ਚਾਹੇ ਤਾਂ ਡਾਇਰੈਕਟ ਕਾਲ ਕਰੇ, ਔਰ ਇਹ ਆਪਕੀ ਖੁਸ਼ੀਓ ਕੋ ਦੁਬਾਲਾ ਕਰੇਂਗੇ, ਆਮੀਨ, ਬਹੁਤ ਸ਼ੁਕਰੀਆ ਤੁਹਾਡਾ ਜਨਾਬ, ਥੈਂਕ ਯੂ ਸਰ, ਇਨਸ਼ਾਅੱਲਾ ਫਿਰ ਆਓਗੇ ਮੇਰੇ ਸ਼ੋਅ, ਇਨਸ਼ਾਅੱਲਾ ਤੁਸੀਂ ਜਦੋਂ ਬੁਲਾਓਗੇ ਅਸੀਂ ਆਉਂਦੇ ਹਾਂ ਜਨਾਬ, ਬਲਕਿ ਤੁਸੀਂ ਨਹੀਂ ਵੀ ਫੋਨ ਕਰਦੇ ਕਿਸੇ ਟਾਈਮ, ਮੈਂ ਆਪ ਵੀ ਆ ਜਾਂਦਾ, ਉਹਨਾਂ ਟੈਨਸ਼ਨ ਨਹੀਂ, ਕਿਉਂਕਿ ਮੇਰਾ ਆਪਣਾ ਘਰ ਹੈ, ਮੇਰੀ ਮੇਰੀ ਇਹਨਾਂ ਦੀ ਵਾਈਫ ਮੇਰੀ ਭੈਣ ਹੈ, ਅਤੇ ਮੇਰੀ ਭਰਜਾਈ ਵੀ, ਮੇਰੀ ਭੈਣ ਵੀ, ਅਤੇ ਇਹ ਮੇਰੇ ਭਰਾ ਵੀ ਨੇ, ਮੇਰੇ ਬਾਈ ਵੀ ਨੇ, ਮੇਰੇ ਕਜ਼ਨ ਵੀ ਨੇ, ਮੇਰੇ 'ਤੇ ਵਜ਼ਨ ਵੀ ਨੇ,
बहुत शुक्रिया तुहाडा, आपका भी बहुत बहुत शुक्रिया। आप देख रहे थे वन मैन शो अल्लाह रखा पेप्सी के साथ। इंशाल्लाह अगले शो में आपसे दोबारा मुलाकात होगी, तब तक के लिए अल्लाह हाफिज, रब रखा अल्लाह रखा। आप देख रहे हैं जान रैम्बो यूट्यूब चैनल, टैन टैन, देखते रहिए। हाँ ना।